ਕੀ ਕਰਦਾ ਤੇਰਾ ਗਲ ਘੋਟਦਾ ਵੇ ਤੇਰਾ ਗਲ ਘੋਟਦਾ ਬਸ ਕਰ ਨਾਮਦਾਰੀ ਆਉਂਦੀ ਮੈਂ ਤਾਂ ਦੱਬੀ ਚੱਲ ਨਾਲੇ ਮੈਂ ਕਹਿੰਦੀ ਤੈਨੂੰ ਕਿੰਨੇ ਦਿਨ ਹੋ ਗਏ ਤਾਂ ਮੇਰੀ ਪੋਤੀ ਨੂੰ ਫੋਨ ਹੀ ਨਹੀਂ ਲਾ ਕੇ ਦਿੱਤਾ ਉਹ ਪੇਪਰ ਚੱਲਦੇ ਨੇ ਉਹਦੇ ਪੋਤੀ ਨਾਲ ਫੋਨ ਤੇ ਕੀ ਗੱਲਾਂ ਕਰਨੀਆਂ ਆਈ ਜਾਣਾ ਤੂੰ ਉੱਥੇ ਫੇਸ ਟੂ ਫੇਸ ਕਰ ਲਈ ਬੇਬੇ ਅੱਛਾ ਮੈਂ ਤੈਨੂੰ ਆਏ ਕਹਿੰਦੀ ਕੁਲਦੀਪ ਤੂੰ ਕਦੇ ਆਏ ਜੇ ਲੰਘ ਜੰਨੇ ਕਦੇ ਆਏ ਜੇ ਲੰਘ ਜੰਨੇ ਮੈਨੂੰ ਚਾਹ ਦੀ ਕੁੱਟੇ ਕਰਕੇ ਲਿਆ ਦੇ ਲੈ ਬੇਬੇ ਨੂੰ ਹਜੇ ਵੀ ਨਹੀਂ ਸਮਝ ਲੱਗੀ ਮੰਮੀ ਕੀ ਚਾਹ ਦੀ ਕੁੱਟ ਤੇਰੀ ਪੋਤੀ ਬਣਾਉਗੀ ਉਹ ਵੀ ਲੌਂਗ ਲੈਚੀਆਂ ਪਾ ਕੇ ਉਹ ਤਾਂ ਪੜਦੀ ਹੈ ਮੰਮੀ ਮੇਰੀ ਭੈਣ ਤਾਂ ਉਹ ਕਿੱਥੋਂ ਆਉ ਹੁਣ ਆ ਰਹੀ ਆ ਕੱਲ ਦੇ ਉਹਦੇ ਪੇਪਰ ਖਤਮ ਹੋਏ ਆ ਬੁੱਧੂਆ ਦਾਦੀ ਮੇਰੀ ਭੈਣ ਆ ਰਹੀ ਹੈ ਪ੍ਰੀਤਾ ਹਾਏ ਹਾਏ ਮੈਂ ਤਾਂ ਖੁਸ਼ੀ ਹੋ ਗਈ ਪੁੱਤ ਉਹ ਖੁਸ਼ ਤਾਂ ਹੋ ਗਈ ਕੋਈ ਗੱਲ ਨਹੀਂ ਕਰ ਲਈ ਗੱਲ ਦਵਿੰਦਰ ਅੱਡੇ ਤੇ ਆਉਣ ਵਾਲੀ ਆ ਜਾ ਤੂੰ ਲੈ ਕੇ ਆ ਉਹਨੂੰ ਠੀਕ ਹੈ ਛੇਤੀ ਜਾ ਨਾਲੇ ਖਾਣ ਪੀਣ ਦਾ ਮਾੜਾ ਮੋਟਾ ਠੰਡਾ ਤੱਤਾ ਫੜ ਲੇਂਗੀ ਠੀਕ ਹੈ ਮੰਮੀ ਮੇਰੀ ਭੈਣ ਆ ਰਹੀ ਹੈ ਹਾਂ ਪੁੱਤ ਜਾ ਮੈਗੀ ਬਣਾ ਕੇ ਖਾਵਾਂਗੇ ਮੈਗੀ ਬਣਾ ਕੇ ਖਾਵਾਂ ਜਾ ਜਾ ਤੂੰ ਛੇਤੀ ਜਾ ਪੁੱਤ ਬੁੱਢੇ ਹੋ ਚੱਲੇ ਆ ਅਜੇ ਮੈਗੀਆਂ ਦਾ ਖੜਾ ਨਹੀਂ ਛੱਡ ਮੰਮੀ ਬੁੱਢੇ ਤੁਸੀਂ ਹੋ ਇਸ ਤਾਂ ਜਵਾਨ ਆ ਹਜੇ ਮੈਂ ਕਹਾ ਜਾ ਛੇਤੀ ਜਾ ਪੁੱਤ ਖਾਵਾਂਗੇ ਮੈਗੀ ਨਾਲ ਨਿਆਰੇ ਕਰਾਂਗੇ ਮੇਰੀ ਭੈਣ ਆ ਕੋਲਡ ਡਰਿੰਕ ਪੀਵਾਂਗੇ ਪੀਜ਼ਾ ਖਾਵਾਂਗੇ ਪੀਜ਼ਾ ਸਭ ਕੁਝ ਖਾਵਾਂਗੇ ਬਰਗਰ ਹਾਂ ਦਾਦੀ ਤੂੰ ਵੀ ਖਾਏਗੀ ਹਾਂ ਖਾਵਾਂਗੀ ਬਾਦੂ ਖਾਵਾਂਗੇ ਦਾਦੀ ਨਾ ਮੈਂ ਲੈ ਕੇ ਆਣਾ ਮੰਮੀ ਫਿਰ ਚੰਗਾ ਪ੍ਰੀਤ ਨੂੰ ਦਾਦੀ ਪੋਤੀ ਪੋਤਾ ਸਭ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਚੱਲ ਲੈ ਯਾਰ ਮੈਨੂੰ ਕੋਈ ਫਰਕ ਨਹੀਂ ਸਾਨੂੰ ਕੋਈ ਫਰਕ ਨਹੀਂ ਪੈਂਦਾ ਜਾ ਜਾ ਪੁੱਤ ਤੂੰ ਛੇਤੀ ਜਾ ਕਰ ਮੈਂ ਜਾਣਾ ਫਿਰ ਹੈਲੋ ਕਰ ਲਾ ਹੈਲੋ ਦੇਖ ਲੈ ਇੰਨਾ ਚਾਹ ਚੜ ਗਿਆ ਮੇਰੇ ਪੁੱਤ ਤੈਨੂੰ ਤੂੰ ਵੀ ਜਵਾਕਾਂ ਦਾ ਜਵਾਕੜੀ ਬਣ ਜੰਨੀ ਆ ਚੱਲ ਫੇਰ ਕੀ ਹੋਗਾ ਪੁੱਤ ਤੈਨੂੰ ਪਤਾ ਤਾਂ ਹੈਗਾ ਹੁਣ ਬੁੜਿਆ ਹੋਇਆ ਬੰਦਾ ਜਵਾਕਾਂ ਦਾ ਜਵਾਕ ਹੀ ਬਣ ਜਾਂਦਾ ਪਰਵੀਨ ਹਾਂਜੀ ਮੰਮਾ ਬੈਠ ਪੁੱਤ ਮੇਰੀ ਧੀ ਆਉਣ ਲੱਗਿਆ ਯੂਨੀਵਰਸਿਟੀ ਚੋਂ ਉਹਦੇ ਕੱਲ ਦੇ ਪੇਪਰ ਖਤਮ ਹੋਏ ਆ ਅੱਛਾ ਤੇ ਮੈਨੂੰ ਉਹਨੇ ਸਵੇਰੇ ਫੋਨ ਕੀਤਾ ਵੀ ਮੰਮੀ ਮੈਂ ਚੱਲ ਪਈ ਪਟਿਆਲੇ ਤੋਂ ਅੱਛਾ ਐ ਕਰ ਉਹਦੇ ਖਾਣ ਵਾਸਤੇ ਨਾ ਪਹਿਲਾਂ ਤਾਂ ਇੱਕ ਆਟੇ ਦਾ ਕੜਾਹ ਬਣਾ ਉਹਨੂੰ ਉਹ ਬਹੁਤ ਪਸੰਦ ਹੈ ਠੀਕ ਹੈ ਠੀਕ ਹੈ ਤੇ ਮੈਗੀ ਮੁਗੀ ਉਹ ਆਪੇ ਬਣਾ ਲਵਾਂਗੀ ਜਿਹੜੀ ਵੀ ਚੀਜ਼ ਉਹਨੂੰ ਪਸੰਦ ਹੈ ਨਾ ਤੂੰ ਉਹ ਬਣਾ ਕੇ ਰੱਖ ਠੀਕ ਹੈ ਮੰਮੀ ਜੀ ਚੱਲ ਤਾਂ ਬਾਲੀ ਖੁਸ਼ੀ ਦੀ ਗੱਲ ਆ ਕਿ ਉਹ ਘਰੇ ਆ ਰਹੀ ਆ ਜਾ ਪੁੱਤ ਜਾ ਫਿਰ ਆਪ ਚੋ ਚੜ ਰਿਆ ਛੇਤੀ ਜਾ ਬਣਾ ਕੇ ਰ ਠੀਕ ਹੈ ਬੇਬੇ ਹਾਂ ਮੈਗੀਆਂ ਮੂਗੀਆਂ ਤਾਂ ਕੁਲਦੀਪ ਉਹ ਵਾਧੂ ਬਣਾ ਲੈਂਦੀ ਤੀ ਦੇਖ ਲਾ ਹੋਰ ਤੇਰੇ ਸਾਹਮਣੇ ਹਾਂ ਚੱਲ ਦਵਿੰਦਰ ਠੰਡਾ ਤੱਤਾ ਲੈਣ ਚਲੇ ਗਿਆ ਹਾਂ ਨਾਲੇ ਚੱਲ ਜਵਾਕੜੀ ਨੂੰ ਲੈ ਆਊਗਾ ਲੈ ਆਊਗਾ ਪਰਵੀਨ ਤਾਂ ਲੱਗ ਪਈ ਰਸੋਈ ਚ ਬਣ ਚੱਲ ਮੈਂ ਹੁਣ ਬੈਣੀ ਆ ਮੈਂ ਤਾਂ ਥੱਕ ਬੈ ਜਾ ਉਹਦੇ ਅੰਦਰੋਂ ਆਹ ਕੱਪੜੇ ਜਿਹਾ ਕੱਢਦੀ ਸੀ ਸੂਟ ਅੱਛਾ ਮੈਂ ਕਿਹਾ ਮੇਰੀ ਧੀ ਕਿਹੜਾ ਪੈਂਟਾ ਕਮੀਜ਼ਾ ਲੋਕਾਂ ਦੀਆਂ ਧੀਆਂ ਵਾਂਗੂ ਪਾਉਂਦੀ ਆ ਸੂਟੇ ਪਾਉਂਦੀ ਆ ਵਿਚਾਰੀ ਸੂਟ ਉਹਦੇ ਕੱਢ ਦਵਾਂ ਗਰਮੀਆਂ ਵਾਲੇ ਚੱਲ ਕੋਈ ਨਾ ਪੁੱਤ ਕੱਢ ਤੇ ਵਧੀਆ ਰਹੇਗੀ ਤੂੰ ਹੋਰ ਤੇਰਾ ਸੂਟ ਪੂਰੇ ਗਿਣ ਕੇ ਸੂਟ ਤਾਂ ਚੜੇ ਚ ਮਹੀਨੇ ਸਮਾ ਲੈਂਦੀ ਆ ਹਾਂ ਤੇਰਾ ਸੂਟ ਪੂਰੇ ਗਿਣ ਕੇ ਕੱਢੇ ਆ ਸੂਟ ਤਾਂ ਸੂਟ ਤਾਂ ਵਾਧੂ ਸਮਾਉਂਦੀ ਤੀ ਲੈ ਕੁਲਦੀਪ ਕਿਹਨੂੰ ਗਿਆ ਕੁੜੀ ਕਿਵੇਂ ਬੁਲਾਇਆ ਸੀ ਸਾਨੂੰ ਆਂਡਣਾ ਗਵਾਂਡਣਾ ਵੀ ਆ ਗਈਆਂ ਨਹੀਂ ਬੁਲਾਈ ਖੁਸ਼ ਹੋ ਰਹੀ ਆ ਪਤਾ ਲੱਗ ਗਿਆ ਤੀ ਇਹਨਾਂ ਨੂੰ ਬੈਠੇ ਕਿਵੇਂ ਬੁਲਾਇਆ ਸੀ ਮੈਂ ਤਾਂ ਪੁੱਛਦੀ ਸੀ ਹੋ ਜਾ ਮੜਾ ਜਾ ਉਹ ਪੂਰਾ ਨੂੰ ਹੋ ਜਾ ਬਾਈ ਜੋ ਕੀ ਬੁਲਾਇਆ ਕੀ ਸੀ ਅੱਜ ਜਦੋਂ ਮੈਂ ਸਵੇਰੇ ਗੋਹਾ ਕੂੜਾ ਕਰਨ ਗਈ ਸੀ ਡੰਗਰਾਂ ਦਾ ਉੱਧਰ ਤੁਸੀਂ ਪੁੱਛਦੀਆਂ ਸੀ ਨਾ ਵੇ ਕਾਲੀ ਕਾਦੀ ਆ ਮੈਂ ਤੁਹਾਨੂੰ ਉਦੋਂ ਕਿਹਾ ਸੀ ਵੀ ਤੁਸੀਂ ਘਰ ਨੂੰ ਆ ਜਾਓ ਫੇਰ ਦੱਸੂਗੀ ਵੀ ਮੈਂ ਕਾਲੀ ਕਾਲੀ ਕਿਉਂ ਤੁਰੀ ਫਿਰਦੀ ਆ ਅੱਛਾ ਨਹੀਂ ਮੇਰੀ ਧੀ ਆਉਣ ਲੱਗੀ ਆ ਪਟਿਆਲੇ ਤੋਂ ਮੈਂ ਤਾਂ ਉਹ ਦੱਸਿਆ ਸੀ ਵੀ ਹਾਏ ਦੇਖੀ ਉਹਦੀ ਐਮਏ ਪਾਸ ਹੋ ਗਈ ਤੇ ਹੁਣ ਉਹ ਮੇਰੇ ਘਰ ਹੋਊਗੀ ਬਸ ਮੈਨੂੰ ਆਪਣੀ ਧੀ ਤੇ ਬੜਾ ਹੀ ਮਾਣ ਹੈ ਕਦੀ ਕੋਈ ਪੈਂਟ ਕਮੀਜ਼ ਨਹੀਂ ਪਾਈ ਕਦੀ ਛੋਟਾ ਕੱਪੜਾ ਪਾਇਆ ਨਹੀਂ ਜਿੱਦਾਂ ਨੰਗ ਤੜੰਗੀਆਂ ਅੱਜ ਕੱਲ੍ਹ ਕੁੜੀਆਂ ਫਿਰਦੀਆਂ ਆ ਨੈੱਟ 'ਤੇ ਦੇਖਦੇ ਰਹਿੰਦੇ ਹਾਂ ਆਪਣੇ ਘਰਾਂ ਦੀਆਂ ਆ ਵਿਗੜੀਆਂ ਹੋਈਆਂ ਔਲਾਦਾਂ ਪਰ ਮੇਰੀ ਧੀ ਤਾਂ ਸੂਟ ਹੀ ਪਾ ਕੇ ਰੱਖਦੀ ਅਸੀਂ ਯੂਨੀਵਰਸਿਟੀ ਮੈਂ ਅਤੇ ਦਵਿੰਦਰ ਦੋ ਤਿੰਨ ਵਾਰੀ ਗਏ ਦੇਖ ਲਾ ਮਜਾਲ ਹੈ ਨਾਲ ਦੀਆਂ ਸਾਰੀਆਂ ਨੇ ਪੈਂਟਾਂ ਕਮੀਜ਼ਾਂ ਪਾਈਆਂ ਅਤੇ ਮੇਰੀ ਧੀ ਨੇ ਸਿਰ 'ਤੇ ਚੁੰਨੀ ਲਈ ਸੂਟ ਪਾਇਆ ਹੋਇਆ ਨਾਲ ਪੰਜਾਬੀ ਜੁੱਤੀ ਲੋਕਾਂ ਦੀਆਂ ਧੀਆਂ ਵਾਂਗੂ ਥੋੜੀ ਆ ਹਾਂ ਦਵਿੰਦਰ ਤਾਂ ਮੈਨੂੰ ਵੀ ਦੱਸਦਾ ਬੰਦਾ ਤਿਆ ਕੇ ਵੀ ਦਾਦੀ ਆਪਣੀ ਕੁੜੀ ਨੇ ਤਾਂ ਸੂਟ ਪਾਇਆ ਹੋਇਆ ਤੀ ਕੁੜੀ ਦੀ ਆਪ ਹੀ ਬੜਾਈ ਮਾਰੀ ਜਾਂਦੀ ਮਾੜਾ ਗੱਲ ਤਾਂ ਕਿਸੇ ਨੂੰ ਕਰਨ ਦੇ ਦੇਖ ਤੁਸੀਂ ਕੀ ਗੱਲ ਕਰ ਤੁਸੀਂ ਕੀ ਕਰੋ ਤੁਸੀਂ ਕਿਹੜਾ ਗੱਲ ਕਰਨ ਜੋਗੀਆਂ ਆ ਕੀ ਗੱਲ ਮੇਰੀ ਧੀ ਕੋਲੋਂ 10 ਵਾਰੀ ਤਾਂ ਫੋਨ ਫੜ ਲਿਆ ਆਖੇ ਪਤਾ ਨਹੀਂ ਕਿਹਦੇ ਲੰਬੜਦਾਰਾਂ ਦੇ ਮੁੰਡੇ ਨਾਲ ਕੋਈ ਗੱਲਬਾਤ ਹੈ ਉਹਨਾਂ ਭੱਜ ਚੱਲੀ ਸੀ ਫੜ ਲਈ ਨਾ ਨਾਲੇ ਤੇਰੀ ਕੁੜੀ ਨਾਲੇ ਮੇਰੀ ਧੀ ਬਾਰੇ ਨਾ ਨਹੀਂ ਬੋਲਾ ਸੱਚੀ ਬੋਲਦੀ ਨਾਲੇ ਤੇਰੀ ਕੁੜੀ ਤੂੰ ਤਾਂ ਆਪਣੇ ਪੇਕੇ ਛੱਡੀ ਹੋਈ ਸੀ ਕਿ ਨਾਨ ਦੇ ਛੱਡੀ ਹੋਈ ਸੀ ਉਹ ਕਹਿੰਦੇ ਉੱਥੋਂ ਹੀ ਨਿਕਲ ਗਈ ਬਸ ਨਹੀਂ ਬਸ ਪਤ ਕੱਟ ਜੇ ਨਾ ਬੋਲ ਸੱਜਿਆ ਸੀ ਹਾਂ
निकल चली जा निकल जाना घरों कॉलेज यूनिवर्सिटी की कॉलेज किया यूनिवर्सिटी की मजाल है फलाने दी कुड़ी निकल गई फलाने दी कुड़ी तो फोन फड़ लिया मेरी धी देखियो जदो आऊगी ना सारा पिंड सिफता करूगा ओदियां नुसाना तो गलती हुंदी है फिर की हो गया बच्चा तो गलती हो गई फिर किड्डी गल है चल कोई नहीं गलतियां चाह पी के जायो मेरी धी आउंदी नू देखियो आने वाली आ अदविंदर लैन गया होया है कोई नहीं देख लांगे फिर बैठो बैठो जायो ना चल पण चलिए मेरी सूट विच टोर देखियो आही बेइज्जती कराउन आई सी नी तू चल आपा चलिए मेरा रोका सी चलो चलिए पार्टियां मारू अपन को के जाई ਬਈ ਉੱਥੇ ਕੋਈ ਕੁੜੀ ਦੇਖੀ ਅੱਡੇ ਤੇ ਖੜੀ ਪ੍ਰੀਤ ਸਤਿ ਸ਼੍ਰੀ ਅਕਾਲ ਵੀਰੇ ਪ੍ਰੀਤ ਤੂੰ ਹਾਂਜੀ ਵੀਰੇ ਆ ਕੀ ਗੈਟਅਪ ਲੈਤਾ ਤੂੰ ਕਿਉਂ ਵੀਰੇ ਕੀ ਹੋਇਆ ਆਪਣੇ ਤਾਂ ਹਜੇ ਸੂਟ ਕੱਪੜੇ ਪਾਉਂਦੀ ਨਹੀਂ ਹੈਗੇ ਤੂੰ ਆ ਕੀ ਪਾਈ ਜਾਂਦੀ ਜੇ ਤੂੰ ਚਾਰ ਅੱਖਰ ਪੜ ਗਈ ਤਾਂ ਇਹਦਾ ਮਤਲਬ ਐ ਤਾਂ ਨਹੀਂ ਵੀ ਚੇਂਜ ਕਰਦੇ ਆਪਦੇ ਆਪ ਨੂੰ ਵੀਰੇ ਇਹ ਵੀ ਤਾਂ ਕੱਪੜੇ ਨੇ ਨਾ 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 ਮੰਮੀ ਨੂੰ ਨਹੀਂ ਪਸੰਦ ਆਉਣੇ ਇਹ ਕੱਪੜੇ ਕਿਉਂ ਵੀਰੇ ਨਾਲੇ ਵੈਸੇ ਵੀ ਅੰਦਰ ਟ੍ਰੈਂਡ ਆ मैनूं नहीं पर ये गलत है गल मैं नहीं ये चीज़ बर्दाश्त करता नहीं वीरे मैं तो ऐदा दे कपड़े पाउंदी आ बाकी पिंड च तां उही नहीं पसंद करदे हजे कपड़ा लीड़ा जाना खाना तेरे ते निगाह रखूगा ना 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 प्रीत ये तो गलत है गल तू चल घरे आ दा चेंज कर कपड़े नाले वीरे तुसी मैनूं बस स्टैंड लैण नहीं आए आ फिर जे तैनूं लैण आए तां कड़ा फिर तू कोई वधिया कम करके आईएंगी आहा कपड़े ने वीरे इन्हां नूं की होया नहीं नहीं ये तो गलत है गल भाई तू चल घरे चल कपड़े चेंज कर आ जा सलवार च मेरी कुड़ी कुर्ती पंजाबी सूट च नहीं दो दो सड़िया ले आउंदी है नहीं बलने दो दो चुन्नियां ले आउंदी है जेड़ा कुछ दसा च वही करी आउंदी है पंजाबी सूट च आऊगी नहीं मर जा सत श्री अकाल दादी सत श्री अकाल पुत्त सत श्री अकाल कराती जिन्नी बेइज्जती करवानी सी मेरी की हो गया मम्मी तुसी सैड जे हो बैठ जा दस दी आ ना मेरी गल सुन तैनु शर्म नहीं आउंदी आ पेंटा कमीजा पाउंदी नु मम्मी फिर की हो गए वी तां कपड़े ने अच्छा अपने पिंड च थू थू करनगे लोक आ देख ला तेरे सामने किवें करके गईयां ने मजाक उड़ा के गईयां ने आ पेंटा कमीजा पाउंदियां मम्मी मेरे सहेलियां पाउंदियां सीगियां उन्होंने कहा वी तू वी पा ला मैं पा ला सहेलियां तां खुद शर्म मारूंगी तू खुद छाल मार देंगी सहेलियां तो बहुत कुछ कर दिया ने शराबा पींदियां ने सिगरटा पींदियां ने तू भी पियेंगी नक बढ़ा के रखती साड़ी बशर्म ने आई आ पेंटा कमीजा पाके मैं पटियाले शहर पढ़न कादी लाती ठीक है हाँ जी हो गया मम्मी आ देख ले मैं लोकनिया सामने सफता कर दी सी ते मेरी धी तो सूट चे रहिंदी आ ओहो मम्मी तू जमाने दी गल्लां ते ओहो ना करया कर चल कोई ना फेर की हो गया पा लिया बाहर रहिंदी है माहौल दे हिसाब नाल बदल जांदा जवाक चल कोई ना बाली टेंशन ना लिया कर तू अच्छा ते आ जड़ा लोक मेरा मजाक उड़ा के गए ओहो देख लो किवें हस के गईयां ने गियां लोकां दा तां काम ही हुंदा मजाक उड़ाउणा
क्योंकि उन्होंने पढ़न नहीं दिता किसी ने चंगी गल नहीं है शर्म नहीं आती तेनू की मैं सुखा सुखिया सी पर बिगड़ी हुई औलाद है बिगड़ के आई है चल कोई ना कुलदीप फिर की हुंदा फिर दादी हुन तू कपड़े तेनू सही लग रहे ने हे पुत सही नू चल हुन की जा बग जांदा भरावा बरती जांदियां देखदी साडा बुथा दविंदर मैनू लगदा कुड़ी हत्थां चो निकल गई नहीं मम्मी कपड़े पाउन नाल थोड़ी बस कपड़ी पाए ने मम्मी चल कोई ना पर मैनू चंगा नहीं लगा देखे श्रीकणियां किवें थू थू करके गईयां साडे ते मम्मी तू बीपी ना बड़ा वधा बीपी तां मेरा बधूगा इहदे लई की कुछ सोचिया सी की करके आ गए की मेरा रब खैरा जो है जो चल होने वरत लिया बस तू नहीं वरत मम्मी बस तेरे मेरी इज्जत मिट्टी च बनाती मम्मी ठीक है होना मासी बस मम्मी हाय मेरे कालजे च हॉल पई जांदे आ ਵਧੀਆ ਦੀ ਜਵਾਬ ਦੇ ਦੀ ਪੁੱਤ ਡਾਕਟਰ ਸਾਹਿਬ ਮੇਰੀ ਮੰਮੀ ਠੀਕ ਤਾਂ ਹੋ ਜੂਗੀ ਘਬਰਾਉਣ ਦੀ ਕੋਈ ਗੱਲ ਨਹੀਂ ਮੰਮੀ ਮਾਸੀ ਦਾ ਬੀਪੀ ਵਧਿਆ ਪਿਆ 180 ਹੋਇਆ ਪਿਆ ਮੈਂ ਦਵਾਈ ਦੇ ਦਿੰਦਾ ਲੋ ਮਾਸੀ ਨੂੰ ਕੁਝ ਪੀਣ ਪੂਣ ਨੂੰ ਦੱਸ ਦਿਓ ਅੱਜ ਦੋ ਗੋਲੀਆਂ ਨੇ ਦੋਨਾਂ ਗੋਲੀ ਹੁਣ ਦੇ ਦਿਓ ਸਟ੍ਰਿੰਗ ਨਾਲ ਦੇ ਦੇਣਾ ਮਾਸੀ ਨੂੰ ਦਵਾਈ ਸਟ੍ਰਿੰਗ ਨਾਲ ਹਾਂ ਲਾ ਥੋੜਾ ਨਾ એનર્ਜੀ ਜੂ ਛੋੜੂ ਮਾਸੀ ਸਟ੍ਰਿੰਗ ਨਾਲ ਹਾਂ ਲੈ ਸੁਣ ਲਓ ਨਵੀਂ ਇਹ ਗੱਲ ਸੁਣ ਲਈ ਮੈਂ ਸਟ੍ਰਿੰਗ ਨਾਲ ਦੇ ਦਾਂਗੀ ਜੀ ਹਾਂ मेरी गल सुन मम्मी तू हुण आराम कर ला बाकी कपड़े लीड़े नाल थोड़ी बच्चे नूं जज कर सकदे आपां रेस्ट कर ला मम्मी तू ठीक है आए दादी चल मम्मी नूं पाए दे पाए जा तू आराम कर भाभी भाभी गल सुनियो आ गई हां प्रीत की हो गया भाभी मेरी ग्रीन टी लिया के दे ग्रीन टी और की होंदी है भला भाभी थोनू वो भी नहीं पता हैगा नहीं मैनू तो पता नहीं वैसे खाने वाली चीज है कि पीने वाली है पीने वाली होंदी है भाभी वो अच्छा अच्छा मैं कहते खाने वाली होंदी है मैं कड़ा कदे कुछ खादा पीता है जा तेनू पता तो हैगा घर दियां दो रोटियां ही होंदियां ने खाण नू होर मैं कड़ा बाहर जानी हां ओहो पर मैं भी भुल गई सी तुसीं तां अनपढ़ गवार हो चल फिर की हो गया जे मैं तो पढ़िया नहीं गया तो मेरी बेइज्जती करनी जरूरी होंगी आ फिर की असं तेन पढ़ाता रहे हैं तू भी मैनू सिखा सकदी आ कुछ मैनू की पता सी भी थोनू पता नहीं होना भी ग्रीन टी की हुंदी आ चल कोई गल नहीं वैसे तो मैनू पता नहीं जे तेनू आउंदी आ तो मैनू बनाउणी दस दे मैं बना के दे दूंगी हुण उरी खड़े रहोगे भाभी कम कर लो जाके जानी आ प्रीता नॉनसेंस ओ माई गॉड
इन्हों तो कुछ भी नहीं पता है अनएजुकेटड। हैलो हाँ गुरप्रीत मैं आई हुई सी तुसी आ जाते हाँ मैं मिलना सीगा थोनू ले इन्ना टाइम हो गया हजे तक इंद्रजीत नहीं आया है फोटो दिखा देना गां गल ना करी फिर ਦਵਿੰਦਰ ਦੀ ਭੈਣ ਦਾ ਹਾਂ ਫਿਰ ਉਹ ਦੋਸਤ ਆਪਣਾ ਯਾਰ ਉਹ ਕੁਛ ਨਹੀਂ ਹੁੰਦਾ ਹੁੰਦਾ ਉਹਨੂੰ ਕਿਹੜਾ ਆਪਣੇ ਪਤਾ ਲੱਗਣ ਦੇਣਾ ਯਾਰ ਉਹ ਆਹ ਗੱਲ ਨਹੀਂ ਬਾਬੇ ਚੰਗੀ ਹੁੰਦੀ ਕੋਈ ਉਹ ਯਾਰ ਆਏ ਨੇ ਕਿਧਰੇ ਨਹੀਂ ਪਤਾ ਲੱਗਦਾ ਹੁੰਦਾ ਹੈਗਾ ਉਹ ਯਾਰ ਮਾਰ ਬਈਏ ਤੇਰੀ ਫੁੱਦੂ ਗੱਲ ਆ ਜਮਾ ਓਏ ਤੇ ਯਾਰ ਮਾਰ ਵਾਲੀ ਕੀ ਗੱਲ ਆ ਯਾਰ ਨਾ ਮੈਂ ਨਹੀਂ ਮੰਨਦਾ ਬਈ ਗੱਲ ਤੇਰੀ ਹੱਸਿਆ ਨਹੀਂ ਕੋਈ ਯਾਰ ਪ੍ਰੀਤ ਹਾਂਜੀ ਵੀਰੇ ਮੇਰੀ ਗੱਲ ਸੁਣੋ ਨਰਾਜ਼ ਤੇਰੇ ਨਾਲ ਮੈਂ ਵੀ ਹੈਗਾ ਪਰ ਮੈਂ ਤੈਨੂੰ ਇੱਕ ਗੱਲ ਕਹਿਣਾ ਮੰਮੀ ਨੇ ਆਪਾਂ ਨੂੰ ਪਾਲ ਕੇ ਐਡਾ ਵੱਡਾ ਕੀਤਾ ਤੂੰ ਉਹਦੇ ਮੂਹਰੇ ਨਹੀਂ ਬੋਲਣਾ ਸੀ ਮੰਮੀ ਤੇਰੇ ਕਰਕੇ ਨਾ ਟੈਨਸ਼ਨ ਲੈ ਗਈ ਬਿਮਾਰ ਹੋ ਗਈ ਤੂੰ ਪਲੀਜ਼ ਮੰਮੀ ਕੋਲੇ ਜਾ ਵੀਰੇ ਮੈਂ ਨਹੀਂ ਜਾਂਦੀ ਗੀ ਤੁਹਾਨੂੰ ਪਤਾ ਨਾ ਮੰਮੀ ਮੈਨੂੰ ਕਿਵੇਂ ਬੋਲੇ ਸੀਗੇ ਤੂੰ ਕਿਉਂ ਨਹੀਂ ਜਾਂਦੀ ਮੰਮੀ ਮੈਨੂੰ ਕਿੰਨਾ ਪੁੱਠਾ ਬੋਲੇ ਸੀਗੇ ਉਦੋਂ ਫਿਰ ਕੀ ਹੁੰਦਾ ਮੰਮੀ ਤੈਨੂੰ ਪਿਆਰ ਕਰਦੀ ਆ ਜਦੋਂ ਆਪਾਂ ਪਿਆਰ ਕਰਦੇ ਕਿਸੇ ਨੂੰ ਤਾਂ ਆਪਾਂ ਪੁੱਠਾ ਬੋਲ ਦਿੰਦੇ ਆ ਜਿੱਥੇ ਖੂਨ ਮਚਦਾ ਢਿੱਡ ਮਚਦਾ ਫੇਰ ਹੀ ਹੈ ਤੂੰ ਭੈਣ ਬਣ ਕੇ ਮੇਰੇ ਪੈਰੀ ਹੱਥ ਲਵਾ ਲਾ ਤਾਂ ਤੂੰ ਮੈਂ ਤਾਂ ਛੋਟੇ ਲੈ ਮੈਂ ਤੇਰੇ ਪੈਰੀ ਹੱਥ ਲਾ ਦਿੰਦਾ ਨਹੀਂ ਨਹੀਂ ਵੀਰੇ ਜਾ ਮੰਮੀ ਨੂੰ ਮਾੜਾ ਮੋਟਾ ਖੜਾ ਕਰ ਉਹ ਦਵਾਈ ਨਹੀਂ ਅਸਰ ਕਰਦੀ ਅਸਰ ਤਾਂ ਤੂੰ ਕਰੇਂਗੀ ਜੇ ਤੂੰ ਬੈਠੇ ਕੋਲੇ ਉਹਦਾ ਤਾਂ ਦਿਲ ਟੁੱਟ ਗਿਆ ਉਹ ਤਾਂ ਚੌੜੀ ਹੋਈ ਬੈਠੀ ਸੀ ਸਾਰੇ ਕਮਾਣ 'ਚ ਕਹਿੰਦਾ ਵੀ ਮੇਰੀ ਕੁੜੀ ਆਊਗੀ ਮੇਰੀ ਕੁੜੀ ਆਊਗੀ ਉਹ ਤਾਂ ਤੇਰੀਆਂ ਸਿਫਤਾਂ ਕਰਦੀ ਨਹੀਂ ਥੱਕਦੀ ਤੇ ਤੂੰ ਕੁੜੀ ਆਹ ਸੜੇ ਕੱਪੜੇ ਪਾ ਰੱਖੇ ਨੇ ਹੈ ਵੀਰੇ ਫਿਰ ਕੀ ਹੋ ਗਿਆ ਵੀ ਤਾਂ ਕੱਪੜੇ ਹੀ ਨੇਗੇ ਨਹੀਂ ਨਹੀਂ ਮੈਂ ਇਹ ਚੀਜ਼ਾਂ ਨੂੰ ਬਈ ਸਹੀ ਨਹੀਂ ਮੰਨਦਾ ਤੂੰ ਜਾ ਮੰਮੀ ਕੋਲੇ ਜਾ ਸੌਰੀ ਮੰਗ ਮੰਮੀ ਤੋਂ ਜੇ ਤੂੰ ਸੌਰੀ ਕਹੇਂਗੀ ਤਾਂ ਉਹਦਾ ਦਿਲ ਖੁਸ਼ ਹੋਊਗਾ ਹੁਣ ਉਹਦਾ ਦਿਲ ਦੁਖੀ ਹੋਇਆ ਪਿਆ ਫਿਰ ਉਹ ਖੜੀ ਹੋਊ ਮੰਜੇ 'ਚੋਂ ਇਹ ਨਹੀਂ ਹੁੰਦੀ ਖੜੀ ਫਿਰ ਬੀ ਪੀ ਤਾਂ ਉਹਦਾ ਪਹਿਲਾਂ ਹੀ ਘੱਟਦਾ ਬੀ ਪੀ ਦੀ ਮਰੀਜ਼ ਆ ਉਹ ਸ਼ੂਗਰ ਉਹਦਾ ਤਾਂ ਘੱਟ ਜਾਂਦਾ ਜਾ ਬਾਈ ਫਿਰ ਬੇੜਾ ਹੱਥ ਨਹੀਂ ਆਉਣਾ ਜਾ ਜਾ ਮੇਰੀ ਭੈਣ ਮੰਨ ਕੇ ਜਾ ਮੈਂ ਤੁਹਾਡੇ ਕਰਕੇ ਵਗ ਜਾਂਦੀ ਹਾਂ ਹਾਏ ਰੱਬਾ ਮੇਰੀ ਇੱਕ ਧੀ ਸੀ ਉਹ ਵੀ ਵਿਗੜ ਗਈ ਮੰਮੀ ਉੱਠ ਜਾਓ ਹੁਣ ਤੁਸੀਂ ਮੈਂ ਕੀ ਉੱਠਾਂ ਮੈਨੂੰ ਤਾਂ ਤੂੰ ਉੱਠਣ ਜੋਗੀ ਛੱਡਿਆ ਹੀ ਨਹੀਂ ਮੰਮੀ ਮੈਨੂੰ ਮਾਫ਼ ਕਰ ਦਿਓ ਹਾਏ ਮੈਂ ਕੀ ਮਾਫ਼ ਕਰਾਂ ਸਾਰੇ ਗਲੀ ਮਹੱਲੇ ਵਿੱਚ ਮੇਰਾ ਨੱਕ ਵੜਾ ਕੇ ਰੱਖਤਾ ਤੂੰ ਇਹੋ ਜਿਹੇ ਕੱਪੜੇ ਪਾ ਕੇ ਚੰਗਾ ਮੰਮੀ ਅੱਗੇ ਤੋਂ ਨਹੀਂ ਪਾਉਂਦੀ ਇਹ ਵਾਲੇ ਕੱਪੜੇ ਹੁਣ ਤਾਂ ਜਿੰਨੀ ਮੇਰੀ ਬੇਇੱਜ਼ਤੀ ਹੋਣੀ ਸੀ ਹੋ ਗਈ ਹਾਏ ਇਹ ਤਾਂ ਮੰਮੀ ਉੱਥੇ ਮੇਰੀ ਸਹੇਲੀਆਂ ਨੇ ਪਾ ਰੱਖੇ ਸੀ ਉਹ ਕਹਿੰਦੀ ਤੂੰ ਵੀ ਪਾ ਲਾ ਤੇ ਮੈਂ ਵੀ ਉਹਨਾਂ ਦੇ ਨਾਲ ਨਹੀਂ ਜੇ ਸਹੇਲੀਆਂ ਨੇ ਦਿੱਤੇ ਸੀ ਤਾਂ ਇੱਥੇ ਪਾ ਕੇ ਜ਼ਰੂਰ ਆਉਣੇ ਸੀ ਇਹਨੂੰ ਉੱਥੇ ਬਾਹਰੋਂ ਹੀ ਬਾਹਰ ਅੱਗ ਲਾ ਜਾਂਦੀ ਕਿਤੇ ਪਿੰਡ 'ਚ ਕਿਉਂ ਪਾ ਕੇ ਆ ਗਈ ਇਹੋ ਜਿਹੇ ਕੱਪੜੇ ਪਰ ਮੰਮੀ ਮੈਨੂੰ ਪਤਾ ਨਹੀਂ ਸੀ ਹਾਏ ਨਹੀਂ ਤੈਨੂੰ ਕੀ ਨਹੀਂ ਸੀ ਪਤਾ ਤੈਨੂੰ ਸਾਰਾ ਕੁਛ ਇਹ ਪਤਾ ਸੀ ਤੈਨੂੰ ਸਾਰਾ ਕੁਛ ਇਹ ਪਤਾ ਸੀ ਨਹੀਂ ਮੇਰਾ ਨੱਕ ਵੜਾ ਕੇ ਰੱਖ ਦਿੱਤਾ ਚੱਲ ਚੰਗਾ ਮੰਮੀ ਸੋਰੀ ਮੈਨੂੰ ਮਾਫ਼ ਕਰ ਦੇ ਮੰਮੀ ਅੱਗੇ ਤੋਂ ਨਹੀਂ ਪਾਉਂਦੀ ਖਿਆਲ ਰੱਖੀ ਧੀਏ ਮੈਂ ਤੈਨੂੰ ਬਹੁਤ ਦੁੱਖਾਂ ਨਾਲ ਪਾਲਿਆ ਕਿਤੇ ਐਵੇਂ ਭੁੱਲ ਕੇ ਵੀ ਇਹੋ ਜਿਹੀ ਕੋਈ ਗਲਤੀ ਨਾ ਕਰ ਦੇ ਜਿਹਦੇ ਨਾਲ ਤੇਰੇ ਭਰਾ ਦੀ ਛਾਨ ਵਿੱਚ ਫਰਕ ਪਵੇ ਸਾਡੀ ਪਿੰਡ 'ਚ ਬਹੁਤ ਬਣੀ ਹੋਈ ਹੈ ਭਾਵੇਂ ਅਸੀਂ ਗਰੀਬ ਸੀ ਪਰ ਸੀ ਸਾਡੇ ਵੱਲ ਕੋਈ ਉਂਗਲ ਨਹੀਂ ਕਰ ਸਕਦਾ ਬਸ ਮੇਰੀ ਇੱਜ਼ਤ ਦਾ ਖਿਆਲ ਰੱਖੀ ਚੰਗਾ ਮੰਮੀ ਰੋਣਾ ਮੈਂ ਹਜੇ ਕੋਈ ਵੀ ਗਲਤੀ ਨਹੀਂ ਕਰਦੀ ਠੀਕ ਹੈ ਮਖਾਂ ਜੇ ਉਹ ਕੁੜੀ ਇਹੋ ਜਿਹੇ ਕੱਪੜੇ ਪਾ ਕੇ ਆਈ ਤਾਂ ਉਹ ਕੁਲਦੀਪ ਮੰਜੇ 'ਚ ਪਈ ਆ ਗਈ ਚੱਲ ਕੋਈ ਨਾ ਬੇਬੇ ਹੁਣ ਤੈਨੂੰ ਪਤਾ ਜਵਾਕ ਬਾਹਰ ਪੜ੍ਹਨ ਜਾਂਦੇ ਨੇ ਤਾਂ ਮਾਹੌਲ ਦੇ ਨਾਲ ਬਦਲ ਹੀ ਜਾਂਦੇ ਨੇ ਉਈ ਤੁਸੀਂ ਤਾਂ ਵਿਚਾਰੀ ਦੇ ਚੱਕ ਕੇ ਪੈਰ ਪੈ ਗਏ ਤੁਸੀਂ ਮਾਂਗਰ ਮਾਂਗਰ ਕੀ ਪਾਏ ਗਏ ਉਹਦੇ ਨਾਲ ਤਾਂ ਚਾਰ ਪੜੀਆਂ ਭਾਵਾਂ ਤੂੰ ਹੀ ਚੰਗੀ ਆ ਸਾਨੂੰ ਚੱਲ ਕੋਈ ਨਾ ਆਹੀ ਉਹ ਮੰਜੇ 'ਚ ਪਏਗੀ ਹੁਣ ਕੰਮ ਧੰਦੇ ਦਾ ਤਾਂ ਔਖਾ ਹੋ ਰਿਹਾ ਨਾ ਚੱਲ ਕੋਈ ਨਾ ਬੇਬੇ ਦੱਸ ਦਾਦੀ
ਮੈਨੂੰ ਮਾਫ ਕਰ ਦੇ। ਅੱਜ ਦਾ ਤੂੰ ਇਹ ਕੱਪੜੇ ਪਾਉਣੀ ਆ, ਕੱਲ ਨੂੰ ਫਿਰ ਤੂੰ ਛੋਟੀਆਂ ਵੀਕਰਾਂ ਪਾਵੇਂਗੀ। ਜੇ ਤੂੰ ਇਹੋ ਜਿਹੇ ਕੱਪੜੇ ਪਾ ਕੇ ਆਈ ਤਾਂ ਤੇਰੀ ਮਾਂ ਉਦਾਂ ਦੀ ਮੰਜੇ 'ਚ ਪਈ ਆਗੀ। ਹੁਣ ਮੈਨੂੰ ਤਾਂ ਹੁਣ ਕੰਮ ਦਾ ਔਖਾ ਹੋ ਰਿਹਾ, ਮੈਥੋਂ ਨਹੀਂ ਬਣਦਾ ਹੈਗਾ। ਕੋਈ ਨਾ ਬੇਬੇ, ਅੱਗੇ ਤੋਂ ਨਹੀਂ ਪਾਉਂਦੀ। ਚੱਲ ਖੜੀ ਹੋ ਜਾ ਇੱਥੋਂ ਬਸ। ਬੇਬੇ ਮੈਂ ਕਿਹੜਾ ਊਈਂ ਤੁਰੀ ਫਿਰਦੀ ਹਾਂ, ਊਈਂ ਤੁਰਨ ਫਿਰਨ ਵਾਲੀ ਉਹ ਗੱਲ ਹੈ। ਚੱਲ ਵਗ ਜਾ ਇੱਥੋਂ ਬਸ, ਖੜੀ ਹੋ ਜਾ। ਚੱਲ ਕੋਈ ਨਾ ਬੇਬੇ, ਤੂੰ ਕਾਹਤੋਂ ਜਵਾਕੜੀਆਂ ਝਿੜਕਦੀਆਂ, ਸਾਲ ਬਾਅਦ ਉਹ ਆਈ ਆ ਨਿਆਣੀ ਆ, ਫਿਰ ਕੀ ਹੋ ਗਿਆ ਜੇ ਪਾ ਲਏ ਤੂੰ। ਜਵਾਕੜੀ ਨੂੰ ਮੈਂ ਝਿੜਕਾਂ ਨਾ, ਉਹ ਆਪਦੀ ਮਾਂ ਦੇਖ ਲਓ ਉੱਦਾਂ ਦੀ ਮੰਜੇ 'ਚ ਪਈ ਆਗੀ। ਉਹ ਤਾਂ ਤੁਹਾਨੂੰ ਪਤਾ ਹੀ ਆ, ਮਾੜੀ ਕਿ ਗੱਲ ਹੁੰਦੀ ਆ ਟੈਨਸ਼ਨ ਲੈ ਜਾਂਦੇ ਨੇ। ਚਲੋ ਮੈਂ ਵੀ ਗਲਤੀ ਮੰਨਦੀ ਹਾਂ ਵੀ ਪ੍ਰੀਤ ਨੇ ਇਹ ਗਲਤ ਕੀਤਾ, ਆਉਂਦੀ ਹੋਈ ਨਾ ਪਾ ਕੇ ਲਿਆਉਂਦੀ। ਸੂਟ ਪਾਇਆ ਆਉਂਦੀ, ਪਾਉਂਦੀ ਸੀ ਉੱਥੇ ਪਾਈ ਜਾਂਦੀ, ਇਹਨਾਂ ਨੂੰ ਕਾਹਨੂੰ ਦੱਸਣਾ ਸੀ। ਨਾਲੇ ਲੋਕ ਤਾਨੇ ਮਿਹਣੇ ਮਾਰਦੇ ਆ, ਗੁੱਸਾ ਤਾਂ ਮੈਨੂੰ ਵੀ ਆਉਂਦਾ, ਪਰ ਕੀ ਕਰਾਂ ਉਹ ਬੱਚੇ ਦੀ ਸਾਲ ਬਾਅਦ ਆਈ ਆ, ਟੈਨਸ਼ਨ ਲਊਗੀ ਉਹ ਵੀ। ਪਤਾ ਜਿਹੜੀ ਉਹ ਗਵਾਂਢਣ ਆਈਆਂ ਤਾਂ ਉੱਥੇ ਜਿੱਦੇ ਆਈ ਆ, ਕਿਵੇਂ ਹੱਸਦੀਆਂ ਤੇ ਕਿਵੇਂ ਹੱਸ ਹੱਸ ਗੱਲਾਂ ਕਰਦੀਆਂ ਤੇ। ਚੱਲ ਕੋਈ ਨਾ, ਹੁਣ ਲੋਕਾਂ ਮਗਰ ਲੱਗ ਕੇ ਆਪਦਾ ਥੋੜ੍ਹੀ ਘਰ ਪੱਟਣਾ ਆਪਾਂ। ਚੱਲ ਕੋਈ ਨਾ ਨਿਆਣੀਆਂ, ਚੱਲ ਤੂੰ ਪੈ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ। ਚੱਲ ਮੈਂ ਪੈਨੇ ਚੰਗਾ ਲਿਆ ਚਾਹ ਬਣਾ ਕੇ ਤੂੰ। ਬਸ ਇਹਨਾਂ ਤੋਂ ਹੁਣ ਮੈਂ ਬਹੁਤ ਮਾਫੀਆਂ ਮੰਗ ਲਈਆਂ, ਬਹੁਤ ਮਾਫੀਆਂ ਮੰਗ ਕੇ ਦੇਖਨੇ ਇਹਨਾਂ ਤੋਂ, ਇਹ ਹੈ ਨਹੀਂ ਮਾਫੀ ਦੇ ਲਾਇਕ, ਅਨਪੜ੍ਹ ਗਵਾਰ। ਹੁਣ ਇਹਨਾਂ ਨੂੰ ਮੈਨੂੰ ਅਸਲੀ ਰੂਪ ਦਿਖਾਉਣਾ ਹੀ ਪੈਣਾ ਆਪਣਾ। ਆ ਜਾ ਮੰਮੀ ਆਪਾਂ ਮੰਦਰ ਚੱਲੀਏ। ਨਾ ਪੁੱਤ ਮੈਨੂੰ ਤਾਂ ਕੋਈ ਕੰਮ ਕਰਨ ਦੇ, ਮੇਰਾ ਰੂਹ ਨਹੀਂ ਕਰਦੀ ਜਾਣ। ਮੰਮੀ ਮੇਰੀ ਗੱਲ ਤਾਂ ਸੁਣਾ, ਮੰਦਰ 'ਚ ਨਾ ਇਸ ਟਾਈਮ ਇੱਕ ਘੰਟਾ ਬ੍ਰਿੰਦਾਵਨ ਤੋਂ ਅਨਿਰੁੱਧ ਆਚਾਰੀਆ ਜੀ ਦਾ ਪ੍ਰਸਾਰਣ ਨਾਲ ਆਉਂਦਾ ਸਿੱਧਾ, ਉਹ ਸੁਣ ਲਾਂਗੇ। ਪ੍ਰੀਤ ਸਾਡੇ ਨਾਲ ਚੱਲਣਾ ਮੰਦਰ? ਨਹੀਂ ਵੀਰੇ ਮੈਂ ਨਹੀਂ ਜਾਣਾ। ਮੰਮੀ ਜਦੋਂ ਤੂੰ ਅਨਿਰੁੱਧ ਆਚਾਰੀਆ ਜੀ ਦੀ ਕਥਾ ਸੁਣੀਗੀ ਨਾ ਬ੍ਰਿੰਦਾਵਨ ਤੋਂ, ਤੈਨੂੰ ਐਂ ਲੱਗੂਗਾ ਵੀ ਜਮੀ ਤੂੰ ਬ੍ਰਿੰਦਾਵਨ ਹੀ ਬੈਠੀ ਹੈ। ਮੰਮੀ ਤੈਨੂੰ ਪਤਾ ਉਹ ਜਿੱਥੇ ਬ੍ਰਿੰਦਾਵਨ ਕਥਾ ਸੁਣਾਉਂਦੇ ਨੇ ਨਾ, ਉੱਥੇ ਉਹਨਾਂ ਦੇ ਬਿਰਧ ਆਸ਼ਰਮ ਹੈ ਜਿਹ 'ਚ ਉਹ ਹਜ਼ਾਰੀ ਮਾਵਾਂ ਦੀ ਸੇਵਾ ਕਰਦੇ ਨੇ ਜਿਨ੍ਹਾਂ ਨੂੰ ਘਰੋਂ ਕੱਢਿਆ ਹੋਇਆ। ਆ ਜਾਓ ਮੰਮੀ ਆਪਾਂ ਇੱਕ ਘੰਟਾ ਮੰਦਰ 'ਚ ਸੁਣ ਕੇ ਆ ਜਾਂਗੇ, ਹੋਰ ਤੁਹਾਡਾ ਦਿਲ ਠੀਕ ਹੋ ਜਾਊਗਾ। ਵੱਡੀ ਟੀਵੀ ਲੱਗੀ ਹੋਈ ਆ ਮੰਦਰ 'ਚ। ਚੱਲ ਕੁਲਦੀਪ ਤੇਰਾ ਮਨ ਸੱਟ ਹੋ ਜਾਊਗਾ। ਹਾਂ ਆ ਜਾਓ ਮੰਮੀ, ਹੋਰ ਆ ਜਾਓ, ਆ ਜਾ ਆ ਜਾ ਕੋਈ ਨਾ। ਆ ਜਾਓ ਮੰਮੀ ਆ ਜਾਓ। ਹਾਏ ਗੁਰਪ੍ਰੀਤ ਹਜੇ ਤੱਕ ਨਹੀਂ ਆਇਆ, ਉਹਨੂੰ ਐਵੇਂ ਨਹੀਂ ਆਉਂਦੀ ਹੈਗੀ ਗੀ ਵੀ ਮੈਂ ਆ ਜਾ ਫਿਰ ਘਰੇ ਕੋਈ ਆ ਜਾਊਗਾ, ਉਹਦਾ ਮੈਂ ਕਦੋਂ ਦਾ ਵੇਟ ਕਰੀ ਜਾਂਦੀ ਹੈਗੀ, ਪਤਾ ਨਹੀਂ ਕਦੋਂ ਪਾਊਗਾ। ਲੈ ਉਹ ਆ ਗਏ, ਆ ਜਾਓ ਜਲਦੀ ਆ ਜਾਓ। ਕਿੱਥੇ ਰਹਿ ਗਏ ਸੀ ਤੁਸੀਂ, ਮੈਂ ਕਦੋਂ ਦੀ ਵੇਟ ਕਰੀ ਜਾਂਦੀ ਹਾਂ ਤੁਹਾਡਾ। ਕੰਮ ਹੋ ਗਿਆ ਤੀ, ਚਲ ਘਰੀ ਬਰਾ ਲਿਆ, ਆਪਾਂ ਬਾਹਰੀ ਗੱਲਬਾਤ ਕਰ ਲੈਂਦੇ। ਬਸ ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ। ਕਿੱਧਰ ਗਏ ਨੇ ਘਰ ਦੇ ਅੱਜ? ਉਹ ਤਾਂ ਸਾਰੇ ਮੰਦਰ ਗਏ ਨੇ। ਕਿੰਨੇ ਟਾਈਮ ਤੱਕ ਆਉਣਗੇ? ਹਜੇ ਲਾਉਣਗੇ ਟਾਈਮ। ਮੈਂ ਫਿਰ ਕੁੰਡਾ ਭੇੜੇ ਆਉਣਾਗਾ। ਨਹੀਂ ਕੋਈ ਗੱਲ ਨਹੀਂ, ਹਜੇ ਕੋਈ ਨਹੀਂ ਆਉਂਦਾ ਹੈਗਾ ਗਾ, ਹਜੇ ਤਾਂ ਮੰਦਰ ਗਏ ਹੋਏ ਨੇ। ਹੁਣ ਦੱਸ ਫਿਰ ਕੀ ਗੱਲ ਕਰਨੀ ਸੀ? ਮੈਂ ਤਾਂ ਤੈਨੂੰ ਐਵੇਂ ਕਹਿੰਦੀ ਹਾਂ ਗੁਰਪ੍ਰੀਤ, ਹਾਂ ਹਾਂ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਰਹਿ ਤਾਂ ਪ੍ਰੀਤ ਮੈਂ ਵੀ ਨਹੀਂ ਸਕਦਾ ਤੇਰੇ ਬਿਨਾਂ। ਮੈਂ ਤੈਨੂੰ ਐਂ ਕਹਿੰਦੀ ਹਾਂ ਵੀ ਆਪਾਂ ਵਿਆਹ ਕਰਵਾ ਲੈਂਦੇ ਹਾਂ। ਵਿਆਹ ਯਾਰ ਇੱਥੇ ਆਪਾਂ ਵਿਆਹ ਨਹੀਂ ਕਰਵਾ ਸਕਦੇ, ਆਪਾਂ ਦੋਨੇ ਇੱਕ ਪਿੰਡ ਦੇਗੇ, ਪਿੰਡ ਦੇ ਫਿਰ ਆਪਣੇ ਦੀ ਕਾਰਵਾਈ ਕਰਨਗੇ ਕੋਈ ਨਾ ਕੋਈ। ਫਿਰ ਕੀ ਹੋ ਗਿਆ, ਆਪਾਂ ਕੋਰਟ ਮੈਰਿਜ ਕਰਵਾ ਲੈਂਦੇ ਹਾਂ। ਆਪਾਂ ਨੂੰ ਫਿਰ ਵਿਆਹ ਕਰਵਾਉਣ ਲਈ ਆਪਾਂ ਨੂੰ ਬਾਹਰੇ ਜਾਣਾ ਪਊਗਾ। ਕੋਈ ਗੱਲ ਨਹੀਂ, ਬਾਹਰ ਚੱਲ ਜਾਵਾਂਗੇ ਆਪਾਂ। ਅਤੇ ਯਾਰ ਬਾਹਰੇ ਜਾਣ ਲਈ ਮਿਲਵੇ ਇੰਨੇ ਪੈਸੇ ਵੀ ਨਹੀਂ ਹੈਗੇ। ਕੋਈ ਨਾ, ਪੈਸਿਆਂ ਦਾ ਹੱਲ ਮੈਂ ਖੁਦ ਕਰ ਲੂੰਗੀ। ਜਿੰਨੇ ਕਿ ਤੈਥੋਂ ਹੱਲ ਹੁੰਦਾ ਤੂੰ ਕਰ ਲਈ, ਕੁਛ ਕੁ ਮੈਂ ਕਰ ਲੂੰਗਾ। ਠੀਕ ਹੈ ਠੀਕ ਹੈ। ਜਦੋਂ ਮੈਂ ਕਾਲਜ 'ਚ ਪੜ੍ਹਦੀ ਸੀ ਨਾ ਉਦੋਂ ਆਪਾਂ ਦੇਖ ਦੋ ਦੋ ਘੰਟੇ ਗੱਲਾਂ ਕਰਦੇ ਸੀ, ਜਿੰਨਾ ਚਿਰ ਮੈਂ ਤੇਰੇ ਨਾਲ ਗੱਲ ਨਾ ਕਰਾਂ ਉਨਾ ਚਿਰ ਮੈਨੂੰ ਚੈਨ ਨਹੀਂ ਆਉਂਦਾ। ਚੈਨ ਤਾਂ ਦੇਖ ਮੈਨੂੰ ਵੀ ਨਹੀਂ ਆਉਂਦੀ ਗੀ, ਮੈਂ ਵੀ ਸਾਰੀ ਸਾਰੀ ਰਾਤ ਤੇਰੇ ਨਾਲ ਗੱਲਾਂ ਕਰਦਾ ਰਹਿੰਦਾ ਸੀ। ਦੇਖ ਲਾ ਜੀ ਤਾਂ ਮੇਰਾ ਵੀ ਨਹੀਂ ਲੱਗਦਾ ਸੀਗਾ ਉਦੋਂ। ਮੈਂ ਤਾਂ ਤੇਰੇ ਨਾਲ ਹੀ ਰਹਿਣਾਗਾ, ਮੈਨੂੰ ਨਹੀਂ ਪਤਾ, ਮੇਰੇ ਨਾਲ ਤਾਂ ਮੈਨੂੰ ਤਾਂ ਨਾਲ ਲੈ ਕੇ ਜਾਓ, ਮੇਰੇ ਨਾਲ ਵਿਆਹ ਕਰਵਾਓ। ਨਾ ਤਾਂ ਤੈਨੂੰ ਲੈ ਜਾ, ਹੁਣ ਮੇਰੇ ਪੈਸੇ ਧੇਲਾ ਵੀ ਨਹੀਂਗਾ, ਨਾਲੇ ਮੇਰਾ ਹੱਥ ਛੱਡ ਦੇ, ਕੋਈ ਦੇਖ ਲੂਗਾ ਇੱਥੇ ਆ ਜਾਊਗਾ ਕੋਈ। ਕੋਈ ਗੱਲ ਨਹੀਂ, ਕੋਈ ਮਰਜ਼ੀ ਆ ਜੇ। ਕੋਈ ਨਾ ਮੈਨੂੰ ਪੈਸਿਆਂ ਦਾ ਹੱਲ ਕਰ ਲੈਣੇ, ਫਿਰ ਆਪਾਂ ਵਗ ਚੱਲਾਂਗੇ। ਥੋੜ੍ਹਾ ਟਾਈਮ ਹੋਰ ਵੇਟ ਕਰ ਲਾ ਹੁਣ। ਮੇਰੇ ਤੋਂ ਵੇਟ ਨਹੀਂ ਹੁੰਦੀ ਗੀ, ਮੇਰੇ ਤੋਂ ਨਹੀਂ ਰਿਹਾ ਜਾਂਦਾ ਤੁਹਾਡੇ ਨਾਲ। ਇੰਨਾ ਟਾਈਮ ਲੰਘ ਗਿਆ, ਥੋੜ੍ਹਾ ਜਿਹਾ ਟਾਈਮ ਹੋਰ ਖੜ ਜਾ ਹੁਣ। ਮੈਨੂੰ ਨਹੀਂ ਪਤਾ, ਮੈਂ ਤਾਂ ਤੁਹਾਡੇ ਨਾਲ ਹੀ ਜਾਊਂਗੀ। ਮੈਂ ਹੁਣ ਨਾ ਤਾਂ ਤੈਨੂੰ ਲੈ ਜਾ, ਹੁਣ ਮੈਂ ਯਾਰ ਗਰੀਬ ਬੰਦਾ ਗਾ, ਹੁਣ ਮੇਰੇ ਪੈਸੇ ਵੀ ਨਹੀਂ ਹੈਗੇ, ਮੈਨੂੰ ਕੰਮ ਧੰਦਾ ਕਰ ਲੈਣ ਦੇ, ਚਾਰ ਪੈਸੇ ਕਮਾ ਲੈਣ ਦੇ, ਫਿਰ ਆਪਾਂ ਵਗ ਚੱਲਾਂਗੇ। ਕੋਈ ਗੱਲ ਨਹੀਂ, ਮੈਂ ਪੈਸਿਆਂ ਦਾ ਹੱਲ ਖੁਦ ਕਰ ਲਊਂਗੀ। ਉਹ ਯਾਰ ਉਹ ਕਿੰਨਾ ਕੁ ਟਾਈਮ ਲੰਘਾਉਣਗੇ ਪੈਸੇ ਆਪਣੇ ਯਾਰ। ਕੋਈ ਨਾ ਜਿੰਨਾ ਟਾਈਮ ਵੀ ਹੋਊਗਾ ਆਪਣੇ ਨੂੰ। ਕੋਈ ਨਾ ਜਿੱਥੇ ਤੁਸੀਂ ਰਹੋਗੇ ਉੱਥੇ ਮੈਂ ਰਹਿ ਲੂੰਗੀ, ਜਿਵੇਂ ਮੈਂ ਰੱਖੋਗੇ ਉਵੇਂ ਰਹਿ ਲੈਣਾ ਮੈਂ। ਮੰਮੀ ਤੇਰੇ ਕਰਕੇ ਸਾਨੂੰ ਵੀ ਪਹਿਲਾਂ ਆਉਣਾ ਹੋ ਗਿਆ, ਸਿਰਫ ਅੱਧਾ ਘੰਟਾ ਪਹਿਲਾਂ ਸੁਣ ਦਿੱਤੇ ਤੂੰ, ਕੀ ਤੈਨੂੰ ਘਬਰਾਹਟ ਹੋਈ ਪਈ ਆ? ਪੁੱਤ ਪਤਾ ਹੀ ਨਹੀਂ ਮੇਰੇ ਮਨ ਨੂੰ ਕੀ ਹੋਇਆ, ਮੇਰਾ ਦਿਲ ਇੱਦਾਂ ਕਰਦਾ ਸੀ ਵੀ ਮੈਂ ਘਰ ਨੂੰ ਭੱਜ ਜਾਵਾਂ। ਚੱਲ ਹੋਰ ਕੀ ਹੁੰਦਾ, ਬਾਹਰ ਹੋ ਰਹੇ ਨੇ ਮੰਮੀ, ਮੇਰੀ ਸਿਹਤ ਨਹੀਂ ਠੀਕ ਪੁੱਤ। ਬਾਹਰ ਖੁੱਲੇ ਹੀ ਪਏ, ਆਪਾਂ ਬਾਹਰ ਖੁੱਲੇ ਹੀ ਛੱਡ ਗਈ ਸੀ ਮੰਮੀ।
ਇੰਨੀ ਜਲਦੀ ਇਹ ਮੁੰਡਾ ਕੌਣ ਹੈ ਮੈਂ ਦਵਿੰਦਰ ਦਾ ਦੋਸਤ ਹਾਂ ਜੀ ਦਵਿੰਦਰ ਦਾ ਦੋਸਤ ਹਾਂਜੀ ਤੇ ਫਿਰ ਸਾਡੀ ਕੁੜੀ ਕੋਲ ਕੀ ਕਰਦਾ ਮੈਂ ਦਵਿੰਦਰ ਨੂੰ ਮਿਲਣ ਆਇਆ ਸੀਗਾ ਜੀ ਨਹੀਂ ਮੰਮੀ ਮੇਰਾ ਬੁਆਏਫ੍ਰੈਂਡ ਹੈ ਨਹੀਂ ਜੇ ਤਾਂ ਉਹੀ ਬੋਲੀ ਜਾਂਦੀ ਹੈ ਜੀ ਗੁਰਪ੍ਰੀਤ ਤੈਨੂੰ ਸ਼ਰਮ ਨਾ ਆਈ ਨਾ ਨਾ ਬਾਈ ਇਹ ਤਾਂ ਜਾਣ ਕੇ ਕਰਦੀ ਪਿਆਰ ਕਰਦੀ ਆ ਮੰਮੀ ਮੈਨੂੰ ਪ੍ਰੀਤਾ ਤੂੰ ਕੀ ਕਹੀ ਜਾਂਦੀ ਐ ਸੱਚੀ ਕਰਦੀ ਆ ਵੀਰੇ ਸ਼ਰਮ ਆਉਂਦੀ ਆ ਕਹਿੰਦੇ ਨੂੰ ਕੀ ਮਾਂ-ਬਾਪ ਸਾਹਮਣੇ ਗੁਣ ਖਲਾਰੀ ਆ ਤੂੰ ਪਿਆਰ ਕਰਦੀ ਆ ਬਣਾਤਾ ਸਾਡਾ ਤੇ ਉਹ ਵੀ ਇਹਦੇ ਦੋਸਤ ਨਾਲ ਵੇ ਤੈਨੂੰ ਸ਼ਰਮ ਨਹੀਂ ਆ ਯਾਰ ਮਾਰ ਕਰਦੇ ਨੂੰ ਜਿਸ ਘਰ ਵਿੱਚ ਖਾਦਾ ਉਸੇ ਧੀ ਮੰਮੀ ਮੈਂ ਰਹਿ ਨਹੀਂ ਸਕਦੀ ਇਹਨਾਂ ਬਿਨਾਂ ਤੂੰ ਯਾਰ ਬਾਹਰੇ ਚੱਲ ਸਾਡੇ ਘਰੋਂ ਚੱਲ ਬਾਹਰੇ ਮੇਰੀ ਗੱਲ ਸੁਣ ਲੈ ਤੈਨੂੰ ਤਾਂ ਬਾਅਦ ਵਿੱਚ ਜਾਣ ਦਿੰਨੀ ਆ ਨਾ ਤੈਨੂੰ ਸ਼ਰਮ ਨਹੀਂ ਆਈ ਡੁੱਬ ਕੇ ਮਰਨੀਏ ਭਰਾ ਦੇ ਦੋਸਤ ਨੂੰ ਅੰਦਰ ਵਾਰ ਕੇ ਬੈਠੀ ਆ ਤੈਨੂੰ ਇਹਨਾਂ ਕੰਮਾਂ ਲਈ ਮੈਂ ਬਾਹਰ ਭੇਜਿਆ ਸੀ ਪੜ੍ਹਨ ਨੂੰ ਮੇਰੇ ਮਾਰੇ ਜਵਾਨ ਨਾਲ ਲੜਾ 2 ਸਾਲ ਦਾ ਬਾਹਰ ਕੋਰਸ ਕੀ ਕਰਿਆਈ ਸ਼ਰਮ ਘਰ ਦੇ ਵਿੱਚ ਆਸ਼ਕੀਆਂ ਕਰਦੀ ਆ ਉਹ ਵੀ ਭਰਾ ਦੇ ਦੋਸਤ ਨਾਲ जवान मुंडा खड़ा रहा घरे नी अगला आपके मंजे थले सोटी नी मारदा हुंदा दूजे ने पल्ले फरोलदा गा ओही तां गल है आपदियां कच्छ च दूजे दियां हथ च आपां नी खड़दे वैसे तेनूं शर्म नहीं आई तू नजायज फायदा सिक्किया साडे प्यार दा तेनूं मैं अपने हत्थी रोटियां खवांदी सी बे जिहो जिहा मेरा पुत ओहो जिहा तू पर तू तू यार मार करन लगे ने भोरा नहीं एक बार भी सोचा भी जिहो जिही ये ओदी भैन है ओह जिही मेरी भैन है नाले तू जे आशकी करनी सी कितें बाहर मर जांदी इहदे नाले खेह खानी सी तू तैनूं तां कॉलेज हाँ देख ले तेरे करके ना प्रीत कुड़ियां नूं बाहरे पढ़न नहीं लाउंदे माँ प्यो सोचदे ने भी साडी कुड़ी बाहरे पढ़दी आ तेरे करके कदी कुड़ी गंदी निकल जांदी सारियां कुड़ियां बदनाम हुंदियां ने गियां वीरे मैं तां कॉलेज टाइम तों पसंद करदी आं इहनां नूं देख ले ਡਰਦੀ ਭੋਰਾ ਹੈ ਦੀਆਂ ਅੱਖਾਂ 'ਚ ਡਰ ਨਹੀਂ ਸਵਾਦ ਆ ਗਿਆ ਜਿਹਾ ਜੀ ਲੰਡਰ ਮਾਂ ਸੀ ਉਹ ਜਿੱਤੀ ਆ ਮੈਨੂੰ ਤਾਂ ਨਜ਼ਾਰਾ ਹੀ ਆ ਗਿਆ ਪਤਾ ਸੀ ਹਾਂ ਕੋਈ ਨਾ ਕੋਈ ਪਟਕ ਹੀ ਆਉਂਦਾ ਪਟਣਗੀਆਂ ਪਤਾ ਹੀ ਸੀ ਉਹਨੇ ਮੈਨੂੰ ਤਾਂ ਪਹਿਲਾਂ ਪਤਾ ਸੀ ਪਟਡੀਆਂ ਬੜਾਈਆਂ ਤੇ ਦੇ ਕੇ ਮਾਰਦੀ ਆ ਆਪਾਂ ਨੂੰ ਕਹਿੰਦੀ ਸੀ ਵੀ ਆਉਂਦੀਆਂ ਸੌਂਦੀਆਂ ਨਹੀਂ ਹਾਂ ਵੀਰੇ ਮੈਂ ਤਾਂ ਇਹਨਾਂ ਨੂੰ ਵਿਆਹ ਕਰਵਾਉਣਾ ਨਾ ਨਾ ਮੈਂ ਨਹੀਂ ਕਰਾਉਂਦਾਗਾ ਵਿਆਹ ਜਿਹੜੀ ਕੁੜੀ ਮਾਪਿਆਂ ਨੂੰ ਧੋਖਾ ਦੇ ਸਕਦੀ ਆ ਉਹ ਸਵੇਰ ਨੂੰ ਮੈਨੂੰ ਦੇਊਗੀ ਗਲ ਘੋਟਦਾ ਵੇ ਤੇਰੇ ਗਲ ਘੋਟਦਾ ਬਸ ਕਰ ਜੇ ਜਾਦੇ ਕਹੂੰਗਾ ਇਹਨੂੰ ਕੀ ਪਤਾ ਇਦਾਂ ਦੀ ਗੰਦੀ ਕੁਛ ਖਾ ਕੇ ਮਰ ਜਾਵੇ ਸਾਰੀ ਉਮਰ ਲਈ ਕਲੰਕ ਲਾ ਦਊਂਗੀ ਤੂੰ ਚੱਲ ਯਾਰ ਸਾਡੇ ਘਰੋਂ ਨਿਕਲ ਖੜ ਜਾ ਵੀਰੇ ਚੁੱਪ ਕਰ ਜਾ ਤੇ ਤੇਰੀ ਤਾਂ ਮੈਂ ਬੈਂਡ ਬਾਹਰ ਚੋਂ ਵਜਾਉਂਗਾ ਤੇ ਤੂੰ ਸ਼ਰਮ ਮੰਨ ਕਿਸ ਤਰੀਕੇ ਨਾਲ ਤੈਨੂੰ ਪੜਾਇਆ ਸੀ ਇੱਕ ਟਾਈਮ ਰੋਟੀ ਨਹੀਂ ਖਾਂਦੇ ਸੀ ਤੈਨੂੰ ਪੜਾਇਆ ਇਹਦੀਆਂ ਫੀਸਾਂ ਭਰਦੇ ਸੀ ਤੇ ਇਹਨੇ ਆਹ ਚੰਦ ਚਾੜਿਆ ਨੱਕ ਡਬੋ ਕੇ ਰੱਖ ਮਰ ਜਾਣਾ ਚਾਹੀਦਾ ਮੈਨੂੰ ਤਾਂ ਮੈਂ ਤਾਂ ਸੋਚਦੀ ਸੀ ਮੈਂ ਮੇਰੀ ਧੀ ਨਹੀਂ ਮੇਰੀ ਧੀ ਤਾਂ ਸੋਨਾ ਹੈ ਮੇਰੀ ਧੀ ਵਰਗੀ ਤਾਂ ਕੋਈ ਹੈ ਹੀ ਨਹੀਂ ਪਰ ਨਹੀਂ ਤੂੰ ਕਹਿੰਦੀ ਸੀ ਨਾ ਵੀ ਮੇਰੀ ਪੋਤੀ ਚੰਗੀ ਆ ਹਮੇਸ਼ਾ ਇਹਦੀ ਸਾਈਡ ਲੰਦੀ ਰਹੀ ਵੀ ਕੋਈ ਨਾ ਕੱਪੜੇ ਪਾ ਲੈਣ ਦੋ ਕੱਪੜੇ ਪਾ ਲੈਣ ਦੋ ਮੈਨੂੰ ਕਿਹੜਾ ਪਤਾ ਦੀ ਵੀ ਇਹ ਆ ਇਹ ਜਵਾਕੇ ਕਰ ਦੂਗੀ ਦੇਖ ਕਿਹ ਚੰਦ ਚੜਾਇਆ ਵੀ ਇਹ ਜੀ ਚੰਦ ਚੜਾ ਸਾਰੇ ਪਿੰਡ ਚ ਮੂੰਹ ਦੇਣ ਜੋਗੀ ਨਹੀਂ ਛੱਡਿਆ ਮੈਂ ਤਾਂ ਕਹਿੰਨੀ ਆ ਮੈਂ ਤਾਂ ਕਹਿ ਚੰਗੇ ਸਕੂਲ ਚ ਕਿਹਾ ਤੀ ਵੀ ਵਧੀਆ ਹੋ ਗਿਆ ਚੰਗੇ ਸਕੂਲ ਚ ਪੜਦੀ ਤੈਨੂੰ ਕਿਹਾ ਸੀ ਮੰਮੀ ਨੇ ਵੀ ਆ ਕੱਪੜੇ ਪਾਉਣ ਨਾ ਦੇ ਮੈਂ ਵਧੇਰਾ ਕਹਿ ਤੂੰ ਕਹੀ ਨਾ ਕੱਪੜੇ ਪਾਉਣ ਨਾਲ ਕੀ ਹੁੰਦਾਗਾ ਸੋਚ ਤਾਂ ਚੰਗੀ ਦੇਖ ਆ ਸੋਚ ਦੇਖ ਲੈ ਮੈਨੂੰ ਕਿਹੜਾ ਪਤਾ ਦੀ ਪੁੱਤ ਮੈਨੂੰ ਤਾਂ ਐਤੀ ਵੀ ਕੱਪੜਿਆਂ ਨਾਲ ਤਾਂ ਨਹੀਂ ਕੁਛ ਉਹ ਹੁੰਦਾ ਮੇਰੀ ਘਰ ਵਾਲੀ ਨੂੰ ਟਿੱਚ ਜਾਣਦੀ ਸੀ ਵੀ ਇਹ ਅਨਪੜ੍ਹ ਗਵਾਰ ਹੈ ਹੁਣ ਦੇਖ ਲੈ ਸਾਰਾ ਪਿੰਡ ਬਾਹਰ ਖੜਾ ਥੂ-ਥੂ ਕਰਦਾ ਤੇ ਤੂੰ ਤੂੰ ਚੁੱਪ ਕਰਕੇ ਖੜੀ ਆ ਤੇਰੀ ਚੁੱਪ ਨੇ ਸਾਨੂੰ ਮਰਵਾਤਾ ਅੱਜ ਤੱਕ ਜਿੰਨੀ ਵਾਰ ਵੀ ਕਿਹਾ ਨਹੀਂ ਮੇਰੀ ਧੀ ਹੈ ਮੈਂ ਪੁੱਤਾਂ ਵਾਂਗੂ ਪਾਲੀ ਹੈ ਪੜ੍ਹ ਲਿਖ ਕੇ ਵੱਡੀ ਅਫਸਰ ਬਣੂਗੀ ਸਾਡੀ ਵੀ ਗਰੀਬੀ ਚੱਕੀ ਜਾਊਗੀ ਪਰ ਨਹੀਂ ਕਹਿ ਵੀ ਨੱਕ ਬੜਾਤਾ ਸਾਡੀ ਨਹੀਂ ਗਰੀਬੀ ਚੱਕੀ ਜਾਣੀ ਤੂੰ ਤਾਂ ਸਾਨੂੰ ਹੋਰ ਡੋਬ ਕੇ ਰੱਖਤਾ ਮੈਨੂੰ ਸਾਰੇ ਪਿੰਡ 'ਚ ਬਦਨਾਮ ਹੋਊਗਾ ਇਹਦੇ ਕਰਕੇ ਮੈਂ ਬਸ ਪੁੱਤ ਤੂੰ ਐਂ ਕਰ ਕੋਈ ਚੰਗਾ ਭਲਾ ਮੁੰਡਾ ਲੱਭ ਕੇ
ਇਹਨੂੰ ਤੋੜ ਦੇ ਉੱਥੇ ਤੋਰੀ ਜਿੱਥੇ ਸੌਕ ਮੱਝਾਂ ਰੱਖੀਆਂ ਹੁਣ ਉੱਥੇ ਗੋਹਾ ਚੱਕੀ ਜਾਊਂਗੀ ਵੀ ਇਹਦਾ ਮਨ ਬਦਲ ਗਿਆ ਕਾ ਅਜੇ ਵੀ ਉਵੇਂ ਆ ਮਨ ਬਦਲੇ ਚਾਹੇ ਨਾ ਬਦਲੇ ਇਹਨੂੰ ਵਿਆਹਣ ਦੀ ਤਿਆਰੀ ਕਰੋ ਵੱਡਿਆ ਜਾਵੇ ਇਹਦਾ ਫਾਹਾ ਕੁੜੀਏ ਗਲਤੀ ਮੰਨ ਲੈ ਆਪਦੀ ਸੌਰੀ ਵੀਰੇ ਮੈਨੂੰ ਮਾਫ ਕਰ ਦੇ ਅੱਗੇ ਤੋਂ ਇਹ ਜੀ ਗਲਤੀ ਕਦੇ ਨਹੀਂ ਕਰਦੀ ਮੈਂ ਇੱਕ ਵਾਰੀ ਮਾਫ ਕਰ ਦੋ ਬਸ ਪੁੱਤ ਆਪਾਂ ਇਹਨੂੰ ਵਿਆਹਨੇ ਆ ਕੁੜੀਏ ਮੇਰੀ ਗੱਲ ਸੁਣ ਲਾ ਆ ਜਿਹੜੀ ਤੂੰ ਸਾਡੀ ਪਿੰਡ 'ਚ ਥੂ ਥੂ ਕਰਵਾਤੀ ਨਾ ਉਹ ਸਾਡੀ ਇੱਜ਼ਤ ਤਾਂ ਨਹੀਂ ਮੁੜ ਕੇ ਬਣਨੀ ਦਵਿੰਦਰ ਇਹਦੇ ਲਈ ਇੱਕ ਮੁੰਡਾ ਦੇਖ ਤੈਨੂੰ ਉੱਥੋਂ ਤੋੜ ਦੇ ਮੈਨੂੰ ਇਹ ਚੰਗੀ ਨਹੀਂ ਲੱਗਦੀ ਮੇਰੀਆਂ ਅੱਖਾਂ ਮੋਹਰੇ ਹਨੇਰਾ ਆਈ ਜਾਂਦਾ ਮੈਂ ਲੋਕਾਂ ਦੀਆਂ ਗੱਲਾਂ ਕਰਦੀ ਹੁੰਦੀ ਸੀ ਮੈਨੂੰ ਕੀ ਪਤਾ ਵੀ ਇੱਕ ਦਿਨ ਮੇਰੀਆਂ ਗੱਲਾਂ ਹੋਣ ਲੱਗ ਪੈਣੀਆਂ ਮੰਮੀ ਮੈਨੂੰ ਮਾਫ਼ ਕਰ ਦੇ ਅੱਗੇ ਤੋਂ ਨਹੀਂ ਕਦੇ ਵੀ ਇਹੋ ਜਿਹੀ ਗਲਤੀ ਤੇਰੇ ਕਰਕੇ ਨਾ ਜਿਹੜੀਆਂ ਕੁੜੀਆਂ ਸਹੀ ਬਾਰੇ ਪੜ੍ਹਦੇ ਨੇ ਉਹਨਾਂ ਨੂੰ ਵੀ ਲੋਕ ਗਲਤ ਕਹਿੰਦੇ ਨੇ ਪੈਣੇ ਸਿਰਫ ਤੇਰੇ ਵਰਗੀਆਂ ਕੁੜੀਆਂ ਕਰਕੇ ਵੀਰੇ ਤੁਹਾਡੇ ਤੋਂ ਵੱਧ ਕੇ ਮੇਰੇ ਲਈ ਕੁਛ ਨਹੀਂ ਹੈਗਾ ਮੇਰੇ ਤੋਂ ਵੱਧ ਕੇ ਕੁਛ ਨਹੀਂ ਪਰ ਤੁਹਾਡੇ ਇੱਕ ਦੋ ਕੁੜੀਆਂ ਜਿਹੜੀਆਂ ਖਰਾਬ ਨੇ ਦਾਦੀ ਉਹਨਾਂ ਕਰਕੇ ਲੋਕ ਸਾਰੀਆਂ ਬਾਰੇ ਪੜ੍ਹਨ ਵਾਲੀ ਕੁੜੀ ਨੂੰ ਖਰਾਬ ਮੰਨਦੇ ਨੇ ਖਰਾਬ ਹੀ ਮੰਨਦੇ ਨੇ ਤਾਂ ਹੀ ਤਾਂ ਰਿਸ਼ਤੇ ਟੁੱਟਦੇ ਨੇ ਪਤਾ ਸੀਗਾ ਹੁਣ ਵੀ ਇਹ ਗਲਤੀਆਂ ਕਰ ਲਈ ਅੱਗੇ ਤੋਂ ਨਾ ਹੀ ਜੀ ਗਲਤੀ ਕਰੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਕਿਵੇਂ ਹੋ ਸਾਰੇ ਤੁਹਾਨੂੰ ਸਾਡੀ ਮੂਵੀਜ਼ ਕਿਵੇਂ ਲੱਗਦੀਆਂ ਨੇ ਹੈ ਨਾ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ